फ्रेंड्स, और वीडियोस के लिए हमारे इस चैनल को सब्सक्राइब करें और बेल आइकन को भी ज़रूर दबाएं। हेलो फ्रेंड्स, वेलकम टू माय यूट्यूब चैनल। फ्रेंड्स, आज की वीडियो जी सिक्स के होर इंपॉर्टेंट क्वेश्चन करांगे जी, जिहड़े कि एसएसटी दे मास्टर कैंडिडेट एग्जाम विच पूछे जा सकते हैं। बहुत ही इंपॉर्टेंट क्वेश्चन ने, तो यह आ सकते हैं, जरूर कर लियो इन्हों, ठीक है जी। तो इस अलावा मेरे चैनल सब्सक्राइब जरूर कर लो, जेकर सब्सक्राइब नहीं किया है तो आप शुरू करते हैं जी। पहला जो क्वेश्चन है वह है सुप्रीम कोर्ट के पहले चीफ जस्टिस कौन सन। सुप्रीम कोर्ट के जो फर्स्ट चीफ जस्टिस सन जी, वह कौन सन? तो ए ऑप्शन है हीरालाल जेकानिया, बी ऑप्शन के एन वांचू, सी ऑप्शन है एस एस सीकरी, डी ऑप्शन है वहाई वी चंद्रचूड़। तो कौन सी जी सुप्रीम कोर्ट के पहले चीफ जस्टिस? तो इसका जो राइट आंसर होगा जी वह होगा ए ऑप्शन, हीरालाल जेकानिया, ठीक है जी। सुप्रीम कोर्ट के पहले चीफ जस्टिस हीरालाल जेकानिया सन। नैक्सट क्वेश्चन है जी, सुप्रीम कोर्ट के चीफ जस्टिस के पद से सब तो ज़्यादा समय लिए कौन रहा? तो चीफ जस्टिस की पोस्ट उत्ते सब तो ज़्यादा समय लिए कौन रहा सी जी? तो ए ऑप्शन है हीरालाल जेकानिया, बी ऑप्शन है के एन वांचू, सी ऑप्शन है एस एस सीकरी, डी ऑप्शन है वाई वी चंद्रचूड़। तो कौन रहा सी जी सब तो लंबे समय लिए? तो इसका जो राइट आंसर होगा जी वह होगा डी ऑप्शन, वाई वी चंद्रचूड़, ठीक है जी। सुप्रीम कोर्ट के चीफ जस्टिस के पोस्ट उत्ते सब तो ज़्यादा समय लिए वाई वी चंद्रचूड़ रहे सन। नैक्सट क्वेश्चन है जी, सुप्रीम कोर्ट के चीफ जस्टिस के पद से सब तो घट समय लिए कौन रहा? तो पहले असं जाने से कि सब तो ज़्यादा लंबे समय लिए कौन रहा सी, तो हुण असीं देखना है जी सब तो घट समय लिए कौन रहा। तो ए ऑप्शन है जी पी वी गजेंद्र गडकर, बी ऑप्शन है के सुबा राव, सी ऑप्शन है कमल नारायण सिंह, डी ऑप्शन है एम एच बेग। तो सब तो घट समय लिए कौन रहा सी जी अपने चीफ जस्टिस की पोस्ट से? तो इसका जो राइट आंसर होगा जी वह होगा सी ऑप्शन, कमल नारायण सिंह, ठीक है जी। कमल नारायण सिंह जिहड़े सन जी वह सुप्रीम कोर्ट के चीफ जस्टिस के पद से सब तो घट समय लिए रहे सन। नैक्सट क्वेश्चन है जी, सुप्रीम कोर्ट के किस चीफ जस्टिस ने 20 जुलाई 1969 तो 24 अगस्त 1969 तक कार्यकारी राष्ट्रपति के रूप में काम किया? तो कौन सी जी वह चीफ जस्टिस जिसने 20 जुलाई 1969 तो 24 अगस्त 1969 तक कार्यकारी राष्ट्रपति के रूप में काम किया? तो ए ऑप्शन है जी के एन वांचू, बी ऑप्शन है एच एम हिदायतुल्ला, सी ऑप्शन है जे सी शाह, डी ऑप्शन है एस एस सीकरी। तो कौन सी जी वह? तो इसका जो राइट आंसर होगा वह होगा बी ऑप्शन, एच एम हिदायतुल्ला, ठीक है जी। एच एम हिदायतुल्ला चीफ जस्टिस सन जेडे कि 20 जुलाई 1969 तो 24 अगस्त 1969 तक कार्यकारी राष्ट्रपति के रूप में भी रहे सन। नैक्सट क्वेश्चन है जी, निम्नलिखित विचों सुप्रीम कोर्ट की सब तो पहली महिला जज कौन सी? तो सुप्रीम कोर्ट की सब तो पहली जी महिला जज सी वह कौन सी जी? तो ए ऑप्शन है सुनंदा भंडारे, बी ऑप्शन है लीला सेठ, सी ऑप्शन है फातिमा बीबी, डी ऑप्शन है इंदिरा जयसिंह। तो कौन सी जी सुप्रीम कोर्ट की सब तो पहली महिला जज? तो इसका जो राइट आंसर होगा वह होगा सी ऑप्शन, फातिमा बीबी, ठीक है जी। फातिमा बीबी सुप्रीम कोर्ट की सब तो पहली महिला जज सी। नैक्सट क्वेश्चन है जी, संविधान की व्याख्या करने का अंतिम अधिकार निम्नलिखित विचों किसनों प्राप्त है? तो संविधान की व्याख्या करने का जो अधिकार है जी, आखिरी अधिकार, अंतिम अधिकार, वह इन्हों विचों किसनों प्राप्त है? तो ए ऑप्शन है लोक सभा स्पीकर, बी ऑप्शन है राष्ट्रपति, सी ऑप्शन है अटॉर्नी जनरल ऑफ इंडिया, डी ऑप्शन है सुप्रीम कोर्ट। तो किसनों है जी यह अधिकार प्राप्त है? इसका जो राइट आंसर होगा वह होगा डी ऑप्शन, सुप्रीम कोर्ट को, ठीक है जी। संविधान की व्याख्या करने का अंतिम अधिकार सुप्रीम कोर्ट को प्राप्त है। नेक्स्ट क्वेश्चन है जी, निम्नलिखित विचों केड़ा अनुच्छेद सुप्रीम कोर्ट नू अभिलेख अदालत का स्थान प्रदान करता है? तो केड़ा अनुच्छेद है जी इन विचों जिहड़ा कि सुप्रीम कोर्ट नू अभिलेख अदालत का स्थान प्रदान करता है? तो ए ऑप्शन है जी अनुच्छेद 123, बी ऑप्शन है अनुच्छेद 124, सी ऑप्शन है अनुच्छेद 129, डी ऑप्शन है अनुच्छेद 143। तो केड़ा अनुच्छेद है जी, की राइट आंसर होगा इसका? इसका राइट आंसर होगा सी ऑप्शन, अनुच्छेद 129, अनुच्छेद 129 सुप्रीम कोर्ट को अभिलेख अदालत का स्थान जो है प्रदान करता है। नैक्सट क्वेश्चन है जी, जदों राष्ट्रपति जां उपराष्ट्रपति का पद खाली हो भारत के राष्ट्रपति के पद से कौन हों? तो जेकर राष्ट्रपति उपराष्ट्रपति ना हो उसकी जगह कौन हों जी? तो ए ऑप्शन है प्रधानमंत्री, बी ऑप्शन है भारत का चीफ जस्टिस, सी ऑप्शन है लोकसभा स्पीकर, डी ऑप्शन है इन्होंने कोई नहीं।
ਤਾਂ ਕੀ ਹੋਵੇਗਾ ਜੀ ਇਸ ਦਾ ਰਾਈਟ ਆਨਸਰ? ਇਸ ਦਾ ਰਾਈਟ ਆਨਸਰ ਹੋਵੇਗਾ ਬੀ ਆਪਸ਼ਨ, ਭਾਰਤ ਦਾ ਚੀਫ ਜਸਟਿਸ। ਠੀਕ ਹੈ ਜੀ, ਜੇਕਰ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਦਾ ਪਦ ਖਾਲੀ ਹੋਵੇ ਤਾਂ ਭਾਰਤ ਦਾ ਚੀਫ ਜਸਟਿਸ ਜਿਹੜਾ ਹੈ ਉਸਦੀ ਪਦ 'ਤੇ ਹੁੰਦਾ ਹੈ। ਨੈਕਸਟ ਕੁਸ਼ਚਨ ਹੈ ਜੀ, ਜਦੋਂ ਭਾਰਤੀ ਨਿਆਂ ਦੀ ਪੱਧਤੀ ਵਿੱਚ ਲੋਕ ਹਿੱਤ ਮੁਕੱਦਮਾ ਯਾਨੀ PIL ਲਿਆਇਆ ਗਿਆ ਤਾਂ ਭਾਰਤ ਦੇ ਮੁੱਖ ਨਿਆਂਮੂਰਤੀ ਕੌਣ ਸਨ? ਤਾਂ ਕੌਣ ਸਨ ਜੀ? ਏ ਆਪਸ਼ਨ ਹੈ ਐਮ ਹਿਦਾਇਤੁੱਲਾ, ਬੀ ਆਪਸ਼ਨ ਹੈ AM ਅਹਿਮਦੀ, ਸੀ ਆਪਸ਼ਨ ਹੈ AS ਆਨੰਦ, ਡੀ ਆਪਸ਼ਨ ਹੈ PN ਭਗਵਤੀ। ਤਾਂ ਕੌਣ ਸੀ ਜੀ ਜਦੋਂ ਭਾਰਤੀ ਨਿਆਂ ਦੀ ਪੱਧਤੀ ਵਿੱਚ ਲੋਕ ਹਿੱਤ ਮੁਕੱਦਮਾ ਯਾਨੀ PIL ਲਿਆਇਆ ਗਿਆ ਤਾਂ ਉਸ ਸਮੇਂ ਨਿਆਂਮੂਰਤੀ ਕੌਣ ਸਨ? ਤਾਂ ਇਸਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਹੋਵੇਗਾ ਡੀ ਆਪਸ਼ਨ, PN ਭਗਵਤੀ। ਠੀਕ ਹੈ ਜੀ, ਜਦੋਂ ਭਾਰਤੀ ਨਿਆਂ ਦੀ ਪੱਧਤੀ ਵਿੱਚ ਲੋਕ ਹਿੱਤ ਮੁਕੱਦਮਾ ਲਿਆਇਆ ਗਿਆ ਤਾਂ ਭਾਰਤ ਦੇ ਮੁੱਖ ਨਿਆਂਮੂਰਤੀ PN ਭਗਵਤੀ ਸਨ। ਠੀਕ ਹੈ ਜੀ, ਨੈਕਸਟ ਕੁਸ਼ਚਨ ਹੈ, ਸੁਪਰੀਮ ਕੋਰਟ ਵਿੱਚ ਜੱਜ ਨਿਯੁਕਤ ਹੋਣ ਲਈ ਵਿਅਕਤੀ ਨੂੰ ਘੱਟ ਤੋਂ ਘੱਟ ਕਿੰਨੇ ਸਾਲ ਲਈ ਹਾਈਕੋਰਟ ਦਾ ਐਡਵੋਕੇਟ ਹੋਣਾ ਜ਼ਰੂਰੀ ਹੈ ਜਾਂ ਚਾਹੀਦਾ ਹੈ? ਤਾਂ ਕਿੰਨੇ ਸਾਲ ਲਈ ਐਡਵੋਕੇਟ ਹੋਣਾ ਚਾਹੀਦਾ ਹੈ ਜੀ ਜੇਕਰ ਸੁਪਰੀਮ ਕੋਰਟ ਵਿੱਚ ਜੱਜ ਨਿਯੁਕਤ ਹੋਣਾ ਹੋਵੇ? ਤਾਂ ਇਹ ਆਪਸ਼ਨ ਹੈ ਜੀ 20 ਸਾਲ, ਬੀ ਆਪਸ਼ਨ ਹੈ 10 ਸਾਲ, ਸੀ ਆਪਸ਼ਨ ਹੈ 8 ਸਾਲ, ਡੀ ਆਪਸ਼ਨ ਹੈ 25 ਸਾਲ। ਤਾਂ ਕੀ ਹੋਵੇਗਾ ਜੀ ਰਾਈਟ ਆਨਸਰ? ਤਾਂ ਇਸਦਾ ਰਾਈਟ ਆਨਸਰ ਹੋਵੇਗਾ ਬੀ ਆਪਸ਼ਨ, 10 ਸਾਲ। ਠੀਕ ਹੈ ਜੀ, ਸੁਪਰੀਮ ਕੋਰਟ ਵਿੱਚ ਜੱਜ ਨਿਯੁਕਤ ਹੋਣ ਲਈ ਵਿਅਕਤੀ ਨੂੰ ਘੱਟ ਤੋਂ ਘੱਟ 10 ਸਾਲ ਲਈ ਹਾਈਕੋਰਟ ਦਾ ਐਡਵੋਕੇਟ ਹੋਣਾ ਚਾਹੀਦਾ ਹੈ। ਨੈਕਸਟ ਕੁਸ਼ਚਨ ਹੈ ਜੀ, ਸੁਪਰੀਮ ਕੋਰਟ ਦੇ ਜੱਜ ਭਾਰਤ ਦੇ ਰਾਸ਼ਟਰਪਤੀ ਦੁਆਰਾ ਕਿਸ ਤਰ੍ਹਾਂ ਹਟਾਏ ਜਾ ਸਕਦੇ ਹਨ? ਤਾਂ ਜਿਹੜੇ ਸੁਪਰੀਮ ਕੋਰਟ ਦੇ ਜੱਜ ਨੇ ਜੀ ਉਹ ਭਾਰਤ ਦੇ ਰਾਸ਼ਟਰਪਤੀ ਦੁਆਰਾ ਕਿਸ ਤਰ੍ਹਾਂ ਹਟਾਏ ਜਾ ਸਕਦੇ ਹਨ? ਤਾਂ ਇਹ ਆਪਸ਼ਨ ਹੈ CBI ਜਾਂਚ 'ਤੇ, ਬੀ ਆਪਸ਼ਨ ਹੈ ਭਾਰਤ ਦੇ ਮੁੱਖ ਜੱਜ ਦੀ ਜਾਂਚ 'ਤੇ, ਸੀ ਆਪਸ਼ਨ ਹੈ ਭਾਰਤ ਦੀ ਬਾਰ ਕੌਂਸਲ ਦੀ ਰਿਪੋਰਟ 'ਤੇ, ਡੀ ਆਪਸ਼ਨ ਹੈ ਸੰਸਦ ਵਿੱਚ ਮਹਾਂਭਿਯੋਗ ਪ੍ਰਸਤਾਵ ਪਾਸ ਹੋਣ 'ਤੇ। ਤਾਂ ਕਿਸ ਤਰ੍ਹਾਂ ਹਟਾਏ ਜਾ ਸਕਦੇ ਹਨ ਜੀ ਰਾਸ਼ਟਰਪਤੀ ਦੁਆਰਾ ਸੁਪਰੀਮ ਕੋਰਟ ਦੇ ਜੱਜ? ਤਾਂ ਇਸਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਹੋਵੇਗਾ ਡੀ ਆਪਸ਼ਨ, ਸੰਸਦ ਵਿੱਚ ਮਹਾਭਿਯੋਗ ਪ੍ਰਸਤਾਵ ਪਾਸ ਹੋਣ 'ਤੇ। ਠੀਕ ਹੈ ਜੀ, ਨੈਕਸਟ ਕੁਸ਼ਚਨ ਹੈ, ਭਾਰਤ ਵਿੱਚ ਸੁਪਰੀਮ ਕੋਰਟ ਵਿੱਚ ਜੱਜਾਂ ਦੀ ਸੰਖਿਆ ਵਧਾਉਣ ਦਾ ਅਧਿਕਾਰ ਕਿਸ ਦੇ ਕੋਲ ਹੁੰਦਾ ਹੈ? ਤਾਂ ਭਾਰਤ ਵਿੱਚ ਸੁਪਰੀਮ ਕੋਰਟ ਦੇ ਜਿਹੜੇ ਜੱਜ ਹਨ ਜੀ ਉਹਨਾਂ ਦੀ ਸੰਖਿਆ ਵਧਾਉਣ ਦਾ ਅਧਿਕਾਰ ਕਿਸ ਦੇ ਕੋਲ ਹੁੰਦਾ ਹੈ? ਤਾਂ ਇਹ ਆਪਸ਼ਨ ਹੈ ਭਾਰਤ ਦੀ ਸੰਸਦ, ਬੀ ਆਪਸ਼ਨ ਹੈ ਭਾਰਤ ਦਾ ਰਾਸ਼ਟਰਪਤੀ, ਸੀ ਆਪਸ਼ਨ ਹੈ ਕੇਂਦਰੀ ਵਿਧੀ ਮੰਤਰਾਲੇ, ਡੀ ਆਪਸ਼ਨ ਹੈ ਭਾਰਤ ਦਾ ਮੁੱਖ ਜੱਜ। ਤਾਂ ਕਿਸ ਦੇ ਕੋਲ ਹੁੰਦਾ ਹੈ ਜੀ ਅਧਿਕਾਰ ਭਾਰਤ ਵਿੱਚ ਸੁਪਰੀਮ ਕੋਰਟ ਦੇ ਵਿੱਚ ਜੱਜਾਂ ਦੀ ਸੰਖਿਆ ਨੂੰ ਵਧਾਉਣ ਦਾ? ਤਾਂ ਇਸਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਹੋਵੇਗਾ ਏ ਆਪਸ਼ਨ, ਭਾਰਤ ਦੀ ਸੰਸਦ। ਭਾਰਤ ਵਿੱਚ ਸੁਪਰੀਮ ਕੋਰਟ ਵਿੱਚ ਜੱਜਾਂ ਦੀ ਸੰਖਿਆ ਵਧਾਉਣ ਦਾ ਅਧਿਕਾਰ ਭਾਰਤ ਦੀ ਸੰਸਦ ਕੋਲ ਹੁੰਦਾ ਹੈ। ਨੈਕਸਟ ਕੁਸ਼ਚਨ ਹੈ ਜੀ, ਭਾਰਤ ਵਿੱਚ ਕਿਹੜੇ ਸੰਵਿਧਾਨਿਕ ਪਦ 'ਤੇ ਕੋਈ ਮਹਿਲਾ ਨਹੀਂ ਰਹੀ ਹੈ? ਤਾਂ ਇਹਨਾਂ ਵਿੱਚੋਂ ਕਿਹੜਾ ਸੰਵਿਧਾਨਿਕ ਪਦ ਹੈ ਜੀ ਜਿਸ 'ਤੇ ਮਹਿਲਾ ਨਹੀਂ ਰਹੀ ਹੈ ਕੋਈ? ਤਾਂ ਇਹ ਆਪਸ਼ਨ ਹੈ ਸੁਪਰੀਮ ਕੋਰਟ ਦੇ ਮੁੱਖ ਜੱਜ, ਬੀ ਆਪਸ਼ਨ ਹੈ ਪ੍ਰਧਾਨ ਮੰਤਰੀ, ਸੀ ਆਪਸ਼ਨ ਹੈ ਮੁੱਖ ਚੋਣ ਆਯੁਕਤ, ਡੀ ਆਪਸ਼ਨ ਹੈ ਲੋਕ ਸਭਾ ਸਪੀਕਰ। ਤਾਂ ਕਿਹੜੇ ਸੰਵਿਧਾਨਿਕ ਪਦ 'ਤੇ ਕੋਈ ਮਹਿਲਾ ਨਹੀਂ ਰਹੀ ਹੈ ਜੀ? ਤਾਂ ਇਹਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਹੋਵੇਗਾ ਏ ਆਪਸ਼ਨ, ਸੁਪਰੀਮ ਕੋਰਟ ਦੇ ਮੁੱਖ ਜੱਜ ਯਾਨੀ ਕਿ ਚੀਫ ਜਸਟਿਸ ਜਿਹੜੇ ਹੈ ਜੀ ਜਿਹੜਾ ਹੁੰਦਾ ਹੈ ਜੀ ਚੀਫ ਜਸਟਿਸ ਉਸਦੇ ਪਦ 'ਤੇ ਕੋਈ ਮਹਿਲਾ ਨਹੀਂ ਰਹੀ ਹੈ। ਨੈਕਸਟ ਕੁਸ਼ਚਨ ਹੈ ਜੀ, ਸੁਪਰੀਮ ਕੋਰਟ ਦੇ ਜੱਜ ਦੀ ਰਿਟਾਇਰ ਹੋਣ ਦੀ ਉਮਰ ਕਿੰਨੀ ਹੁੰਦੀ ਹੈ? ਤਾਂ ਸੁਪਰੀਮ ਕੋਰਟ ਦੇ ਜਿਹੜੇ ਜੱਜ ਹੁੰਦੇ ਹਨ ਜੀ ਉਹਨਾਂ ਦੀ ਰਿਟਾਇਰ ਹੋਣ ਦੀ ਜਿਹੜੀ ਉਮਰ ਹੈ ਉਹ ਕਿੰਨੀ ਹੁੰਦੀ ਹੈ? ਤਾਂ ਇਹ ਆਪਸ਼ਨ ਹੈ ਜੀ 62 ਸਾਲ, ਬੀ ਆਪਸ਼ਨ ਹੈ 65 ਸਾਲ, ਸੀ ਆਪਸ਼ਨ ਹੈ 68 ਸਾਲ, ਡੀ ਆਪਸ਼ਨ ਹੈ 70 ਸਾਲ। ਤਾਂ ਕਿੰਨੀ ਉਮਰ ਹੁੰਦੀ ਹੈ ਜੀ ਸੁਪਰੀਮ ਕੋਰਟ ਦੇ ਜੱਜ ਦੇ ਰਿਟਾਇਰ ਹੋਣ ਦੀ? ਤਾਂ ਇਸਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਹੋਵੇਗਾ ਬੀ ਆਪਸ਼ਨ, 65 ਸਾਲ। ਠੀਕ ਹੈ ਜੀ, ਸੁਪਰੀਮ ਕੋਰਟ ਦੇ ਜੱਜ ਦੇ ਰਿਟਾਇਰ ਹੋਣ ਦੀ ਉਮਰ 65 ਸਾਲ ਹੁੰਦੀ ਹੈ। ਨੈਕਸਟ ਕੁਸ਼ਚਨ ਹੈ ਜੀ, ਭਾਰਤ ਦੇ ਸੁਪਰੀਮ ਕੋਰਟ ਦੀ ਸਥਾਪਨਾ ਕਿਸ ਦੇ ਅਧੀਨ ਹੋਈ ਸੀ? ਤਾਂ ਭਾਰਤ ਦੇ ਜਿਹੜੇ ਸੁਪਰੀਮ ਕੋਰਟ ਹੈ ਜੀ ਉਹਦੀ ਸਥਾਪਨਾ ਕਿਸ ਦੇ ਅਧੀਨ ਹੋਈ ਸੀ? ਤਾਂ ਇਹ ਆਪਸ਼ਨ ਹੈ 1950 ਦੇ ਸੰਸਦ ਦੇ ਇੱਕ ਅਧਿਨਿਯਮ ਦੁਆਰਾ, ਬੀ ਆਪਸ਼ਨ ਹੈ ਭਾਰਤੀ ਸਵਾਧੀਨਤਾ ਅਧਿਨਿਯਮ 1947 ਦੇ ਅਧੀਨ, ਸੀ ਆਪਸ਼ਨ ਹੈ ਭਾਰਤ ਸਰਕਾਰ ਅਧਿਨਿਯਮ 1935 ਦੇ ਅਧੀਨ, ਡੀ ਆਪਸ਼ਨ ਹੈ ਭਾਰਤੀ ਸੰਵਿਧਾਨ ਦੁਆਰਾ। ਤਾਂ ਭਾਰਤ ਦੇ ਸੁਪਰੀਮ ਕੋਰਟ ਦੀ ਸਥਾਪਨਾ ਕਿਸ ਦੇ ਅਧੀਨ ਹੋਈ ਸੀ ਜੀ? ਤਾਂ ਇਸਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਹੋਵੇਗਾ ਸੀ ਆਪਸ਼ਨ, ਭਾਰਤ ਸਰਕਾਰ ਅਧਿਨਿਯਮ 1935 ਦੇ ਅਧੀਨ। ਠੀਕ ਹੈ ਜੀ, ਭਾਰਤ ਦੇ ਸੁਪਰੀਮ ਕੋਰਟ ਦੀ ਸਥਾਪਨਾ ਭਾਰਤ ਸਰਕਾਰ ਅਧਿਨਿਯਮ 1935 ਦੇ ਅਧੀਨ
ਹੋਈ ਸੀ। ਠੀਕ ਹੈ ਜੀ, ਤਾਂ ਫਰੈਂਡਸ ਇਹ ਇੰਪੋਰਟੈਂਟ ਕੁਐਸਚਨ ਸੀ, 6th ਕੁਐਸਚਨ ਸੀ, ਸੁਪਰੀਮ ਕੋਰਟ ਦੇ ਰਿਲੇਟਡ ਕੁਐਸਚਨ ਸੀ ਇਹ, ਇਹਨਾਂ ਨੂੰ ਤੁਸੀਂ ਜ਼ਰੂਰ ਕਰ ਲਿਓ। ਇਹ SST ਦੇ ਮਾਸਟਰ ਐਗਜ਼ਾਮ ਵਿੱਚ ਪੁੱਛੇ ਜਾ ਸਕਦੇ ਨੇ, ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ, ਤਾਂ ਜ਼ਰੂਰ ਕਰਿਓ ਇਸ ਨੂੰ। ਅਤੇ ਇਸ ਤੋਂ ਇਲਾਵਾ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇੱਕ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਠੀਕ ਹੈ ਜੀ, ਅਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਟਾਈਮ ਟੂ ਟਾਈਮ। ਠੀਕ ਹੈ ਜੀ, ਇਸ ਤੋਂ ਇਲਾਵਾ ਅਗਰ ਤੁਹਾਨੂੰ ਕੋਈ ਕੁਐਸਚਨ ਹੋਵੇ ਤੁਹਾਡਾ ਕੋਈ ਜਾਂ ਕੁਐਰੀ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਪੁੱਛ ਸਕਦੇ ਹੋ ਕਮੈਂਟ ਵਿੱਚ, ਮੈਂ ਰਿਪਲਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਠੀਕ ਹੈ ਜੀ, ਤਾਂ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕੁਝ ਹੋਰ ਇੰਪੋਰਟੈਂਟ ਕੁਐਸਚਨ ਦੇ ਨਾਲ। ਉਦੋਂ ਤੱਕ ਲਈ ਥੈਂਕ ਯੂ।